صلی علی نبینا صلی علی محمد صلی علی شفینا صلی علی محمد آقا کس کی مجال دم برے صفت رسول کی کرے آقا کس کی مجال دم برے صفت رسول کی کرے جس پر خدا نے خود کہا صلی علی محمد صلی علی شفینا صلی علی محمد صلی علی شفینا صلی علی محمد اعوذ باللہ من الشیطان الرجیم بسم اللہ الرحمن الرحیم دوستو میں تھانوں کہہ رہی ہوں سورہ مزمل کا پاور کون وظیفہ پڑھن دا طریقہ کار جڑا جس طرح کم لیا جاتا ہے وہ تھانوں میں دساں گا اور جس نال میں کام لینا رہا اج تک تھانوں پچھلی ویڈیو دسا مجھے 34-35 سال ہو گئے ہیں اس کام دے وچ پڑھائی کردے کردے تو میری سرکار میرے پیر سید غلام مصطفیٰ قدسی صاحب نے جڑے نے سورہ مزمل دے عمل لے گئے سی تو انہوں نے مجھے اجازت دی پڑھنا تے سورہ مزمل تو سورہ مزمل وہ سورہ مزمل ہے ہر مشکل کا یہ حل ہے ہر مشکل کا حل ہے یہ سورہ مزمل دے وچ دوستو یہ پڑھن کا صرف طریقہ کار اتنا ہی ہے کہ جب یہ پڑھنا ہے یہ جگہ چار جگہ وچ تکرار آتا ہے سورہ مزمل دے وچ انہوں جو جدو پڑھنا ہے چار جگہ تکرار جڑا انہوں پورا کرنا ہے ہر جگہ تے تے تین دنوں دے وچ تہاڈی جس مقصد لئی کرو گے جس مقصد تسی اپنا وظیفہ کرنا چاہتے ہو مشکل کوئی ہے تے او تہاڈے تینوں دنوں ہی ختم ہو گئے تینوں دن شاید میں کہہ رہا ہوں جی نہیں ہوندی تہاڈے کول تے پھر تسی میرے نال تاپا کرنا تو میں دساں گا ہوندی کہ نہیں ہوندی ہے تو سورہ مزمل 100 دفعہ پڑھنی 100 دفعہ عشاء تو بعد پڑھ لو تو سب تو بہتر ہے گا بلکہ پڑھو ہی میں کہنا عشاء دی نماز تو بعد اج کل 9:30 بجے تک عشاء دی نماز ہو کوئی بندہ فارغ ہو جاتا ہے تو تسی 9:45 بجے بہ جاؤ بسم اللہ پڑھ کے اللہ دا نام لے کے 3 دفعہ دروشی پڑھ لو جڑا بھی تمہیں یاد ہے گا 3 دفعہ درود پڑھ کے تو سورہ مزمل شروع کر دینی سورہ مزمل پڑھنی طریقہ تمہیں میں دس دینا پڑھنا تکرار کس طرح کرنا ہے یہ لازمن کرنا جی یہ پڑھ کے 101 دفعہ پڑھنی یعنی کہ 100 دفعہ لا لو 101 دفعہ بھی نہ تو صرف 100 دفعہ پڑھو تو تمہیں ایک بار پڑھ کے دس دینا سورہ مزمل تو اس بعد یہ تکرار جس طرح کرنا جتنے آنا ہے تو کرنا لازمن بسم اللہ الرحمن الرحیم یا ایھا المزمل قم لا الہ الا اللہ قل لن نسلم قسم قل لا اعبد ولا اعبرت القران ترتیلا ان نسلک لکم ثقیلا نشهد اللہ لا الہ الا شهادت مقیلا ان لا کفر سبحان تعالی باز قسم ربک وتبذل تبتیلا رب المشرق والمغرب لا الہ الا فتخذ وکیل رب المشرق والمغرب لا الہ الا فتخذ وکیل رب المشرق والمغرب لا الہ الا فتخذ وکیلا وصبر المن يقولون وهجر ماجر ازبي لا وازن قدر بين اول النوات قليلا ان الاردن كل ما جهيم وتا من رغ الصح وساتم زبل يوم تلف الارض والجبال وكانت الجبال قسم هيلنا ان ارسلنا اليكم رسولا شاهدا عليكم ارسلنا الى فرعون رسولا فاصا فرعون الرسول فخذهم اخذنا بالتكوين كفرتم يوم يلل البلدان شبا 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 فاطر بكر مفعول ان هذا ذكر فمن شاء الله سبيلا ان ربك يعلم تقوم اد من صلصا الى ان صلصا وتفطم من لم يكن والله يقدر الليل والنهار
ਵੱਲਾਹੁ ਯਕਦਰੁ ਲੈਲ ਵਲ ਨਹਾਰ, ਵੱਲਾਹੁ ਯਕਦਰੁ ਲੈਲ ਵਲ ਨਹਾਰ, ਆਲਿਮ ਅਲਨ ਤੌਸਫ ਤਾ ਬਲ ਫਖਰ ਮਤਾ ਇਸਮ ਕੁਰਾਨ ਆਲਿਮਨ ਸਯਕੂਲ ਮਿਨ ਮਿਨ ਮਿਨਕੁਮ ਮਰਦੂ ਆਖਿਰੁਨ ਯਜ਼ਰਬੂਨ ਫਿਲ ਅਰਦ ਯਬਤਗੂਨ ਮਿਨ ਫਦਲਿਲਲਾਹ ਯਬਤਗੂਨ ਮਿਨ ਫਦਲਿਲਲਾਹ ਯਬਤਗੂਨ ਮਿਨ ਫਦਲਿਲਲਾਹ ਵਾਖਿਰੁ ਯਕਾਤਲੂਨ ਫੀ ਸਬੀਲਿਲਲਾਹ ਫਖਰ ਮਤਾ ਯਸਰ ਮਿਨ ਮਿਨਕੁਮ ਸਲਾਤਾ ਵਤੁ ਜ਼ਕਾਤ ਵਕਰਦੁ ਲਕਰਦਨ ਹਸਨ ਵਮਾ ਤੁਕਦਮੁ ਲਨਫੁਸਕੁਮ ਮਿਨ ਖੈਰਿਨ ਤਾਜਦੂਹੁ ਇੰਦਲਲਾਹ ਅਜਰਾ ਵਸਤਗਫਿਰੁਲਲਾਹ ਇਨਲਲਾਹ ਗਫੂਰੁਰਰਹੀਮ ਵਸਤਗਫਿਰੁਲਲਾਹ ਇਨਲਲਾਹ ਗਫੂਰੁਰਰਹੀਮ ਵਸਤਗਫਿਰੁਲਲਾਹ ਇਨਲਲਾਹ ਗਫੂਰੁਰਰਹੀਮ ਲੋ ਦੋਸਤੋ ਇਹ ਹੈਗੀ ਸੂਰਤ ਮੁਜ਼ੰਮਲ ਇਸ ਤਰ੍ਹਾਂ ਤਕਰਾਰ ਕਰਨਾ ਚਾਰ ਜਗ੍ਹਾ ਜਿਸ ਤਰ੍ਹਾਂ ਮੈਂ ਕਰਕੇ ਦਿਖਾਇਆ ਅਤੇ 100 ਦਫ਼ਾ ਇਸ਼ਾ ਦੀ ਨਮਾਜ਼ ਤੋਂ ਬਾਅਦ ਅੱਗੇ ਪਿੱਛੇ 3 ਦਫ਼ਾ ਜਾਂ 7 ਦਫ਼ਾ ਦਰੋਸ਼ੀ ਪੜ੍ਹ ਲਓ ਉਸ ਵਕਤ ਬਹਿ ਕੇ ਇਹਨੂੰ 100 ਦਫ਼ਾ ਪੜ੍ਹਨਾ ਜਿਹੜੀ ਵੀ ਤੁਹਾਡੇ ਦਿਲ 'ਚ ਹਾਜਤ ਹੈਗੀ ਕਿਸੇ ਕਿਸਮ ਦੀ ਕੋਈ ਮੁਸ਼ਕਿਲ ਹੈਗੀ ਹੈ ਉਹ ਤੁਸੀਂ ਆਪਣਾ ਤੁਸੀਂ ਬਹਿ ਕੇ ਆਪਣਾ ਦਿਲ 'ਚ ਇੱਕ ਵਾਰ ਖਿਆਲ ਕਰਨਾ ਸਿਰਫ ਖਿਆਲ ਕਰਨਾ ਤੁਸੀਂ ਕਹਿਣ ਦੀ ਸਾਨੂੰ ਜ਼ਰੂਰਤ ਨਹੀਂ ਪੈਣੀ ਹੈਗੀ ਤੁਸੀਂ ਸਿਰਫ ਖਿਆਲ ਕਰਨਾ ਵੀ ਅੱਲਾ ਇਹ ਮੇਰਾ ਕੰਮ ਹੋਣਾ ਚਾਹੀਦਾ ਅਤੇ ਵੇਖੋ ਇਹ ਤੁਹਾਨੂੰ ਕੰਮ ਕਿਸ ਤਰ੍ਹਾਂ ਹੁੰਦਾ ਇਸੇ ਬਾਰੇ ਮੀਆਂ ਮੁਹੰਮਦ ਸਾਹਿਬ ਨੇ ਕਿਹਾ ਇਸ ਸੂਰਤ ਬਾਰੇ ਕਿ ਹਰ ਮੁਸ਼ਕਿਲ ਦੀ ਕੁੰਜੀ ਯਾਰੋ ਅਤੇ ਹੱਥ ਮਰਦਾਂ ਦੇ ਆਈ ਅਤੇ ਮਰਦ ਨਜ਼ਰ ਕਰੇ ਜਿਸ ਵੇਲੇ ਅਤੇ ਮੁਸ਼ਕਿਲ ਰਹੇ ਨਕਾਈ ਦੋਸਤੋ ਮੀਆਂ ਮੀਆਂ ਸਾਹਿਬ ਨੇ ਐਸੇ ਸੂਰਤ ਦੇ ਬਾਰੇ ਕਿਹਾ ਜੇ ਤੁਹਾਨੂੰ ਦੱਸਦਾ ਕੁਰਾਨ ਦੇ ਬਾਰੇ ਵੀ ਹਰ ਮੁਸ਼ਕਿਲ ਦੀ ਕੁੰਜੀ ਯਾਰ ਹਰ ਮਰਦਾਂ ਦੇ ਆਈ ਜੇ ਯਾਰ ਉਹ ਮਰਦ ਨੇ ਤਾਂ ਤੁਸੀਂ ਵੀ ਮਰਦ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ ਜਿਹੜਾ ਬੰਦਾ ਕਰਦਾ ਉਹ ਮਰਦ ਹੀ ਹੁੰਦਾ ਜਿਹੜਾ ਬੰਦਾ ਵਜ਼ੀਫੇ ਕਰਦਾ ਅਤੇ ਤੁਹਾਨੂੰ ਤਰੀਕਾਕਾਰ ਦੱਸਦਾ ਮੈਂ ਸੁਣਿਓ ਜਿਹਦਾ ਪੂਰਾ ਜ਼ੋਰ ਦੇਖਣਾ ਤੁਸੀਂ ਹੋਰ ਵੀ ਜ਼ੋਰ ਦੇਖਣਾ ਚਾਹੁੰਦੇ ਆ ਸੂਰਤ ਦਾ ਅਤੇ ਕਿਸੇ ਸਈਦ ਕਬਰਸਤਾਨ ਦੇ ਵਿੱਚ ਕੋਈ ਸਈਦ ਦੀ ਕਬਰ ਲੱਭੋ ਸਈਦ ਦੀ ਕਬਰ 'ਤੇ ਬਹਿ ਕੇ ਸਿਰਫ ਇਹਨੂੰ 100 ਦਫ਼ਾ ਪਾ ਕੇ ਪੜ੍ਹੋ ਉੱਥੇ ਬਹਿ ਕੇ ਅਤੇ ਤੁਹਾਨੂੰ ਉੱਥੋਂ ਵਾਪਸ ਆਉਣ ਦੀ ਮੇਰਾ ਖਿਆਲ ਤੁਸੀਂ ਜੋ ਉੱਥੇ ਬਹਿ ਕੇ ਸੋਚੋਗੇ ਕਹਿਣਾ ਹੈ ਉਸ ਬਾਅਦ ਤੁਹਾਨੂੰ ਵਾਪਸ ਆਉਣ ਤੋਂ ਪਹਿਲੇ ਇਨਸ਼ਾ ਅੱਲਾਹ ਤਾਲਾ ਤੁਹਾਨੂੰ ਕੰਮ ਕਿਤੇ ਕਿਤੇ ਹੋਇਆ ਹੀ ਨਜ਼ਰ ਆਏਗਾ ਤੁਹਾਨੂੰ ਦੱਸਦਾ ਅਤੇ ਇਸ ਲਈ ਦੋਸਤੋ ਇਹ ਤੁਹਾਨੂੰ ਮੈਂ ਇੱਕ ਵਜ਼ੀਫਾ ਦੱਸਣਾ ਚਾਹੁੰਦਾ ਸਾਂ ਇਹ ਮੈਨੂੰ ਕਰਦਾ ਤੁਹਾਨੂੰ ਮੈਂ ਕਿਹਾ ਸਰ 33-34 ਸਾਲ ਹੋ ਗਏ ਨੇ ਇੰਨਾ ਟਾਈਮ ਹੋ ਗਿਆ ਮੈਨੂੰ ਤੁਹਾਨੂੰ ਦੱਸਦਾ ਬੜਾ ਹੀ ਪਾਵਰ ਕੋਈ ਨਾ ਵਜ਼ੀਫਾ ਜੀ ਸੂਰਾ ਮੁਜ਼ੰਮਲ ਨਾਲ ਸਹੀ ਗੱਲ ਜੀ ਅਤੇ ਬੜਾ ਹੀ ਮਜ਼ਾ ਆਉਂਦਾ ਪੜ੍ਹਨ ਦਾ ਤੈ ਜੂਮ ਜੂਮ ਕੇ ਪੜ੍ਹੋ ਅੱਖਾਂ ਬੰਦ ਕਰਕੇ ਪੜ੍ਹੋ ਆਰਾਮ ਨਾਲ ਪਿਆਰ ਨਾਲ ਇੰਨੀ ਨਾ ਤੇਜ਼ ਪੜ੍ਹੋ ਅਤੇ ਨਾ ਆਸਤਾ ਪੜ੍ਹੋ ਬਸ ਆਸਤਾ ਆਵਾਜ਼ ਪੜ੍ਹੋ ਤੁਹਾਡੇ ਕੰਨਾਂ ਨੂੰ ਆਪਣੇ ਕੰਨਾਂ 'ਚ ਤੁਹਾਡੇ ਆਵਾਜ਼ ਆਉਣੀ ਚਾਹੀਦੀ ਬਸ ਇਸ ਤੋਂ ਜ਼ਿਆਦਾ ਉੱਚੀ ਪੜ੍ਹਨ ਦੀ ਜ਼ਰੂਰਤ ਨਹੀਂ ਠੀਕ ਹੈ ਅਤੇ ਤਕਰਾਰ ਜ਼ਰੂਰ ਕਰਨਾ ਤੁਹਾਨੂੰ ਦੱਸ ਦਿਓ ਜੀ ਤਕਰਾਰ ਕਰੋਗੇ ਇਨਸ਼ਾ ਅੱਲਾਹ ਤਾਲਾ ਚਾਹੇ ਤੁਹਾਡਾ 3 ਦਿਨਾਂ 'ਚ 3 ਦਿਨ ਬਸ 100 ਦਫ਼ਾ ਪੜ੍ਹਨੀ ਤੁਸੀਂ ਸੂਰਤ ਮੁਜ਼ੰਮਲ ਤਕਰਾਰ ਦੇ ਨਾਲ ਅੱਗੇ ਪਿੱਛੇ 3 ਦਫ਼ਾ ਦਰੂਸ ਵੀ ਪੜ੍ਹਨਾ ਜੀ ਬਸ ਅਤੇ ਮੇਰੇ ਦੇ ਮੁਰਸ਼ਦ ਨੇ ਮੈਨੂੰ ਇਜਾਜ਼ਤ ਦਿੱਤੀ ਹੋਈ ਸਰਕਾਰ ਮੈਂ ਤਾਂ ਜਦੋਂ ਮੈਨੂੰ ਕੋਈ ਜ਼ਰੂਰਤ ਪਈ ਹੈ ਹਾਂ ਤੁਹਾਡਾ ਜਦੋਂ ਕੰਮ ਹੋ ਜਾਂਦਾ ਹੈ ਤੁਹਾਡੇ ਤਮੰਨਾ ਪੂਰੀ ਹੋਈ ਨਹੀਂ ਜੋ ਹਾਜਤ ਪੂਰੀ ਹੋਈ ਨਹੀਂ ਕੋਈ ਮੁਸ਼ਕਿਲ ਟਲ ਜਾਂਦੀ ਉਸ ਤੋਂ ਬਾਅਦ ਇਹਨੂੰ ਛੱਡੋ ਨਾ ਇਹਨੂੰ ਤੁਸੀਂ ਵਜ਼ੀਫਾ ਆਪਣੀ ਜ਼ਿੰਦਗੀ ਪਰ ਅਸੇ ਨੂੰ ਬਣਾ ਲਓ ਫਿਰ ਤੁਸੀਂ ਇਹਨੂੰ ਸਿਰਫ 11 ਦਫ਼ਾ ਪੜ੍ਹਦੇ ਰਹੋ 11 ਦਫ਼ਾ ਨਾ ਛੱਡੋ 11 ਦਫ਼ਾ ਨਹੀਂ ਪੜ੍ਹਦੇ ਤਾਂ ਤੁਹਾਨੂੰ 7 ਦਫ਼ਾ ਜ਼ਰੂਰ ਪੜ੍ਹਨਾ 7 ਦਫ਼ਾ ਹਰ ਰੋਜ਼ ਪੜ੍ਹਦੇ ਰਹੋ ਫਿਰ ਜਦੋਂ ਤੁਹਾਨੂੰ ਜ਼ਰੂਰਤ ਪੈਂਦੀ ਹੈ ਤਾਂ ਜ਼ਰੂਰਤ ਪੈਂਦੀ ਰਹਿੰਦੀ ਹੈ ਤੁਹਾਨੂੰ ਪਤਾ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਅਤੇ ਫਿਰ ਤੁਸੀਂ ਇਹਨੂੰ ਆ ਕੇ ਪੜ੍ਹ ਲਓ ਲੋ ਦੋਸਤੋ ਬਸ ਫਿਰ ਹੁਣ ਤੁਹਾਨੂੰ ਮੈਂ ਇਜਾਜ਼ਤ ਤੁਹਾਡੇ ਕੋਲ ਲੈਂਦਾ ਅਤੇ ਫਕਾਇਬ ਬਹੁਤ ਜਲਦੀ ਫਿਰ ਤੁਹਾਡਾ ਮੁਲਾਕਾਤ ਹੋਵੇਗਾ ਅਸਲਾਮ ਵਾਲੇਕਮ ਜੀ।